नमस्कार दोस्तों, मैं हाँ थोड़ा दोस्त मनमोड़। तो पंजाब जीके की आप 6 क्लासा कंप्लीट कर लिया ने, जिस विच आप सीरीज़ वाइज चल रहे हैं। सब तो पहले आप की किया हड़प्पा उड़प्पा जी भी सभ्यता सी है ना, उसकी खोज कर ली। उस तो बाद काफ़ी जेडे भी वंश आए पंजाब ते हमला किया, पंजाब नू जितया, पंजाब ते पंजाब नू हारिया है ना, सारी कुछ आप डिस्कस कर ले। ये सारा कुछ होने तो बाद हूँ आप कितने आ गए पंजाब विच, जो सिख धर्म का उभार होया सी, मतलब कि शुरुआत हुई सी जदों सिख धर्म की। हुण मेन हिस्ट्री अपने पंजाब की शुरू होंदी है, तां करके ध्यान नाल देख लो, समझ लो एंड राइट डाउन जरूर कर लो। तो हुण आपां ज़्यादा टाइम वेस्ट ना करते हुए अपनी पंजाब जीके की 7वीं क्लास स्टार्ट कर लेनी है, जिस विच आपां गल करांगे पंजाब विच सिख धर्म की उत्पत्ति बारे। ठीक है, सब तो पहले एग्जाम विच काफ़ी बार पूछा जाता है कि सिख धर्म की स्थापना पंजाब विच कदों स्टार्ट हुई सी। तो 1469 ईस्वी डेट तुसीं याद रखियो, गुरु नानक देव जी के जन्म दिन वाली ही डेट मनी जाती है कि सिख धर्म की उत्पत्ति उदों तो शुरू हुई सी। तो याद रखियो, एग्जाम में बहुत बार रिपीट होंदा है क्वेश्चन कि सिख धर्म की स्थापना कदों हुई सी, तां 1469 आप याद रखना है, तो गुरु नानक देव जी द्वारा ही की गई सी। ओके दोस्तों, यह समा सी। यह दोस्तों मेन मेन पॉइंट ने जिहड़े भी एग्जाम के पॉइंट ऑफ व्यू नाल इंपोर्टेंट ने, क्योंकि एग्जाम की आप पूरी थ्योरी तो आपको लिख के आनी नहीं होंगी है ना। मेन मेन पॉइंट याद रखने ने, तो एमसीक्यू टाइप क्वेश्चन सिलेक्ट करना होंगे, सिंपल जी गल है। तो मेन मेन पॉइंट यह याद रखो, इन विचों ही जिहड़े भी क्वेश्चन बनने सिख गुरु से रिलेटेड, जिहड़े भी पॉइंट तुहानू मैं करावांगा इन विचों ही कवर हो जाएंगे। ओके दोस्तों, तो भारत में यह समा सी भगती लहर का। एग्जाम में कई बार क्वेश्चन यह बन जाता है कि भारत में भगती लहर का काल कदों से, तो याद रखो कि 1479 डेट है। एक अपने गुरु नानक देव जी के जेडे बर्थ के दौरान, मतलब कि जोड़ा जीवन काल के दौरान से, जोड़ा यह दौर से यह भगती लहर का दौर से। ठीक है, कई बार पूछा जाता है कि सिख शब्द की उत्पत्ति कितों हुई सी। सिख शब्द है जोड़ा यह संस्कृत भाषा का शिष्य होंगे ना, जोड़ा जोड़ा जिसनों विद्यार्थी आप कह दें, उस शब्द तो शिष्य शब्द तो सिख धर्म की उत्पत्ति हुई सी। इस तो सिख शब्द की उत्पत्ति हुई सी। इस तो बाद गल करिए गुरु नानक देव जी सिख धर्म के पहले गुरु सन, यह सबनों पता है। एंड नैक्सट पॉइंट अपने दसे गुरुआ वी डेट ऑफ बर्थ एंड ज्योति जोत समाउन की डेट आपको याद होनी चाहिए, क्योंकि कॉमन जहा क्वेश्चन बनता है कि गुरु नानक देव जी का जन्म कदों हुआ सी। तो 15 अप्रैल 1479 याद रखो, यही गुरु नानक देव जी का बर्थडे से। अतः कितने होया सी, राय भोई की तलवंडी जो हूँ पाकिस्तान में है, तो राय भोई की तलवंडी ननकाणा साहिब के नाम नाल भी जाना जाता है। ओके दोस्तों, एक गल होर, जो हाले तक तुम सा वट्सअप ग्रुप नहीं ज्वाइन किया, तो लिंक वीडियो के डिस्क्रिप्शन में मैं दे दिता, उत्थे जाकर वट्सअप ग्रुप ज्वाइन कर लो, जिस विच तुहानू सारी इनफॉर्मेशन, क्लासेस की इनफॉर्मेशन एंड नवी नवी जॉब रिक्रूटमेंट की इनफॉर्मेशन मिलती रहती है। इस बाद होर मेन पॉइंट की गल करिए, गुरु नानक देव जी के पिता का नाम मेहता कालू दास बेदी से। कई बार एग्जाम में पूरा नाम पूछा जाता है, आपको नॉर्मली की याद है बचपन तो आपको की पढ़ाया जा रहा है कि मेहता कालू जेडे गुरु नानक देव जी के दे पिता ने, बट पूरा नाम भी कई बार एग्जाम में पूछ लिया जाता है। तो याद रखो, मेहता कालू दास बेदी जी से, जो खत्री कास्ट नाल खत्री जात नाल संबंधित सी, मतलब कि उन्होंने जात की सी खत्री जात सी। बाद विच की राय जेडे इन्हों के पिता से राय बुलाड़ की मोदीखाने काम करते एज ए लेखाकार, यानी अकाउंटेंट वह काम करते। ठीक है, कई बार बहुत बार यह चीज़ पूछी जाता है कि गुरु नानक देव जी के पिता किहड़े मोदीखाने काम करते, तो राय बुलाड़ याद रखियो नाम। ओके, तो इस अलावा कई बार एग्जाम क्वेश्चन यह बहुत बार आया कि गुरु नानक देव जी किहड़ी किहड़ी भाषा तो जाणू से, उर्दू और अरबी भाषा में महारत हासिल सी गुरु नानक देव जी नूं। एंड गुरु नानक देव जी की पत्नी दे नाम की गल करिए, सुलखनी देवी से गुरु नानक देव जी की पत्नी का नाम, तो उन्होंने जोड़े फादर साहब ने उन्होंने पिता का नाम की सी, मूल चंद से। एग्जाम में घुमा फिरा के यह क्वेश्चन पूछे जाते हैं कि गुरु नानक देव जी की पत्नी सुनखी सुलखनी देवी उन्होंने पिता का नाम की सी, कन्फ्यूज़ करना होंगे बच्चे नूं, तां करके आपां पॉइंट टू पॉइंट हर टॉपिक चीज़ नूं हर थिंग्स नूं आपां माइंड में सैट करनी है, किवें ना किवें जिवें तुहाडे तो हुंदा उवें करो। इस तो बाद गल करिए, गुरु जी के दो पुत्र सन लक्ष्मीदास ते श्रीचंद, इन्हां विचों बड़ा किहड़ा सी। एग्जाम विच घुमा फिरा के इस तरह भी क्वेश्चन पूछा जाता है कि बड़े पुत्र का नाम की सी, तुहानू पता है तो वीडियो में कमेंट करके दसो, जे नहीं पता तो गूगल से सर्च मारो, तुहानू ईजीली पता लग जाएगा कि श्री गुरु नानक देव जी के बड़े पुत्र का नाम की सी। ठीक है, इस तो बाद गुरु जी की भैन का नाम बेबे नानकी सी, यह सबनों पता है। तो उन्होंने जीजे का नाम कई बच्चों को पता नहीं होंगे, कई बार एग्जाम भी पूछ लेंगे, तो जयराम सी गुरु नानक देव जी के जीजे का नाम।
ਠੀਕ ਹੈ ਦੋਸਤੋ, ਤੇ ਇੱਕ ਰਿਕੁਐਸਟ ਹੈ, ਦੇਖੋ ਵਿਊ ਚੰਗੇ ਖਾਸੇ ਆ ਜਾਂਦੇ ਨੇ ਵੀਡੀਓ 'ਤੇ, ਬਟ ਤੁਸੀਂ ਲਾਈਕ ਨਹੀਂ ਕਰਦੇ ਅਤੇ ਕਮੈਂਟ ਨਹੀਂ ਕਰਦੇ। ਇੰਨੀ ਮਿਹਨਤ ਨਾਲ ਪੁਆਇੰਟ ਟੂ ਪੁਆਇੰਟ ਤੁਹਾਨੂੰ ਟੋਪਿਕਸ ਕਵਰ ਕਰਾ ਰਿਹਾ, ਤਾਂ ਤੁਹਾਡਾ ਹੱਕ ਬਣਦਾ ਹੈ ਨਾ ਲਾਈਕ ਅਤੇ ਕਮੈਂਟ ਕਰਨ ਦਾ। ਕੁਝ ਵੀ ਕਮੈਂਟ ਕਰਦੇ ਕਰੋ, ਬਟ ਲਾਈਕ ਅਤੇ ਕਮੈਂਟ ਜ਼ਰੂਰ ਕਰਦੇ ਕਰੋ। ਐਂਡ ਜੇ ਹੋ ਸਕੇ ਤਾਂ ਆਪਣੇ ਫਰੈਂਡ ਸਰਕਲ ਵਿੱਚ ਵੀਡੀਓ ਨੂੰ ਸ਼ੇਅਰ ਕਰਦੇ ਕਰੋ, ਤਾਂ ਕਿ ਉਸ ਦੀ ਵੀ ਥੋੜ੍ਹੀ ਜਿਹੀ ਹੈਲਪ ਹੋ ਸਕੇ। ਇਸ ਤੋਂ ਬਾਅਦ ਵਿਆਹ ਤੋਂ ਬਾਅਦ ਦੀ ਗੱਲ ਕਰੀਏ, ਗੁਰੂ ਜੀ ਸੀ, ਕੰਮਕਾਰ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ ਸੀ, ਪੂਜਾ ਪਾਠ ਵਿੱਚ ਲੀਨ ਰਹਿੰਦੇ ਸੀ, ਤਾਂ ਇਸ ਕਰਕੇ ਉਹ ਆਪਣੀ ਭੈਣ ਦੇ ਘਰ, ਭੈਣ ਦੇ ਪਿੰਡ ਸੁਲਤਾਨਪੁਰ ਚਲੇ ਗਏ ਅਤੇ ਉੱਥੇ ਮੋਦੀਖਾਨੇ ਵਿੱਚ ਕੰਮ ਕਰ ਲਿਆ। ਇਹ ਮੋਦੀਖਾਨਾ ਕਿਹਦਾ ਸੀ? ਇਹ ਵੀ ਪੁਆਇੰਟ ਆ, ਦੇਖੋ ਨਵਾਬ ਦੌਲਤ ਖਾਨ ਦਾ ਮੋਦੀਖਾਨਾ ਸੀ, ਠੀਕ ਹੈ। ਇਸ ਤੋਂ ਬਾਅਦ ਸੁਲਤਾਨਪੁਰ ਵਿਖੇ ਹੀ ਭਾਈ ਮਰਦਾਨਾ ਜੀ ਨਾਲ ਗੁਰੂ ਜੀ ਦੀ ਮੁਲਾਕਾਤ ਹੋਈ। ਇੱਕ ਦਿਨ ਜਦੋਂ ਗੁਰੂ ਜੀ ਦੀ ਆਦਤ ਸੀ, ਮਤਲਬ ਕਿ ਰੂਟੀਨ ਸੀ ਡੇਲੀ ਦਾ, ਕਿ ਉਹ ਨਦੀ 'ਤੇ ਇਸ਼ਨਾਨ ਕਰਦੇ ਸੀ, ਅਤੇ ਉਸ ਨਦੀ ਦਾ ਨਾਮ, ਇਹ ਕੁਐਸਚਨ ਦੋਸਤੋ ਬਹੁਤ ਵਾਰ ਐਗਜ਼ਾਮ ਵਿੱਚ ਰਿਪੀਟ ਹੋਇਆ ਹੈ, ਇਸ ਰਿਵਰ ਦਾ ਨਾਮ ਯਾਦ ਰੱਖਿਓ, ਬੇਈ ਨਦੀ ਦੇ ਕਿਨਾਰੇ ਡੇਲੀ ਇਸ਼ਨਾਨ ਕਰਦੇ ਸੀ ਗੁਰੂ ਨਾਨਕ ਦੇਵ ਜੀ। ਤਾਂ ਇਸ਼ਨਾਨ ਕਰਦੇ ਹੋਏ ਉਹ 3 ਦਿਨਾਂ ਲਈ ਲੁਪਤ ਹੋ ਗਏ, ਅਤੇ ਇਹਨਾਂ ਦਿਨਾਂ ਵਿੱਚ ਕੀ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ, ਠੀਕ ਹੈ। ਵਾਪਸ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਉਸਨੇ, ਗੁਰੂ ਜੀ ਨੇ ਇੱਕ ਇਹ ਵਰਡ ਕਿਹਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਠੀਕ ਹੈ। ਸਭ ਤੋਂ ਪਹਿਲੇ ਵਰਡ ਇਹ ਸੀ ਜਦੋਂ ਲੁਪਤ ਹੋ ਗਏ ਸੀ 3 ਦਿਨਾਂ ਵਾਸਤੇ, ਬੇਈ ਨਦੀ ਦੇ ਕਿਨਾਰੇ। ਮੇਨ ਪੁਆਇੰਟ ਨੇ ਦੋਸਤੋ, ਐਗਜ਼ਾਮ ਵਿੱਚ ਪੱਕੇ ਪੁੱਛੇ ਜਾਂਦੇ ਨੇ ਇਹ, ਤਾਂ ਯਾਦ ਰੱਖਿਓ। ਗਿਆਨ ਪ੍ਰਾਪਤੀ ਹੋਣ ਤੋਂ ਬਾਅਦ ਹੁਣ ਕੀ ਹੋਇਆ, ਗੁਰੂ ਜੀ ਨੇ ਆਪਣੇ ਸਾਰਾ ਜੀਵਨ ਕਾਲ ਆਪਣੀ ਸਿੱਖਿਆਵਾਂ ਨੂੰ ਫੈਲਾਉਣ ਵਿੱਚ ਲਗਾ ਦਿੱਤਾ, ਮਤਲਬ ਕਿ ਭਗਤੀ ਦੇ ਰਾਹ 'ਤੇ ਜ਼ੋਰ ਦੇ ਦਿੱਤਾ, ਠੀਕ ਹੈ। ਜਦੋਂ ਇਹ ਭਗਤੀ ਦੇ ਆਪਣਾ ਵਿਸਤਾਰ ਕਰ ਰਹੇ ਸੀ, ਆਪਣੇ ਧਰਮ ਦਾ ਵਿਸਤਾਰ ਕਰ ਰਹੇ ਸੀ, ਉਸ ਟਾਈਮ ਕੁਝ ਸਮੇਂ ਬਾਅਦ ਹੀ ਬਾਬਰ ਨੂੰ ਇਹਨਾਂ ਬਾਰੇ ਪਤਾ ਲੱਗਿਆ, ਅਤੇ ਉਨ ਬਾਬਰ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਅਤੇ ਇਹਨਾਂ ਦੇ ਨਾਲ ਜਿਹੜੇ ਵੀ ਟੀਮ ਸੀ, ਹੈ ਨਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਕਈ ਵਾਰ ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਬਾਬਰ ਨੇ ਗੁਰੂ ਜੀ ਅਤੇ ਮਰਦਾਨਾ ਨੂੰ ਕਦੋਂ ਅਤੇ ਕਿੱਥੇ ਗ੍ਰਿਫਤਾਰ ਕੀਤਾ ਸੀ, ਕਦੋਂ ਦੇ, ਹਾਲੇ ਕੋਈ ਫਿਕਸ ਡੇਟ ਨਹੀਂ ਹੈ ਮੈਂਸ਼ਨ ਹੈ ਇਤਿਹਾਸ ਵਿੱਚ, ਬਟ ਇਹ ਸ਼ੋਰ ਹੈ ਕਿ ਸੈਯਦਪੁਰ ਦੇ ਨੇੜੇ ਦੇ ਏਰੀਏ ਵਿੱਚ ਬਾਬਰ ਨੇ ਗੁਰੂ ਜੀ ਨੂੰ ਅਤੇ ਮਰਦਾਨੇ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਸੀ। ਬਟ ਥੋੜ੍ਹੇ ਹੀ ਦਿਨਾਂ ਬਾਅਦ ਉਸ ਬਾਬਰ ਨੇ ਆਪਣੇ ਆਪ ਇਹਨਾਂ ਨੂੰ ਛੱਡ ਦਿੱਤਾ ਸੀ। ਦੱਸੋ, ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕੀਤੀ। ਮੇਨ ਪੁਆਇੰਟ ਹੈ, ਐਗਜ਼ਾਮ ਵਿੱਚ ਇਸ ਤਰ੍ਹਾਂ ਦੇ ਬਹੁਤ ਵਾਰ ਕੁਐਸਚਨ ਪੁੱਛੇ ਜਾਂਦੇ ਨੇ, ਕਿਸੇ ਵੀ ਆਪਣੇ ਗੁਰੂ ਬਾਰੇ ਪੁੱਛ ਲਿਆ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸ਼ਹਿਰ ਦਾ ਨਿਰਮਾਣ ਕਰਵਾਇਆ ਸੀ, ਤਾਂ ਯਾਦ ਰੱਖੋ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਦਾ ਨਿਰਮਾਣ ਕਰਵਾਇਆ ਸੀ, ਅਤੇ ਕਰਤਾਰਪੁਰ ਕਿਹੜੀ ਦਰਿਆ, ਕਿਹੜੀ ਰਿਵਰ ਦੇ ਕੰਢੇ 'ਤੇ ਹੈ, ਤਾਂ ਰਾਵੀ ਦਰਿਆ ਦੇ ਕੰਢੇ 'ਤੇ ਸਥਿਤ ਹੈ। ਇਸ ਤੋਂ ਬਾਅਦ ਆਖਰੀ ਸਮਾਂ ਕਈ ਵਾਰ ਪੁੱਛਿਆ ਜਾਂਦਾ ਐਗਜ਼ਾਮ ਵਿੱਚ, ਗੁਰੂ ਨਾਨਕ ਦੇਵ ਜੀ ਨੇ ਆਪਣਾ ਜੀਵਨ ਦਾ ਆਖਰੀ ਸਮਾਂ ਕਿੱਥੇ ਸਪੈਂਡ ਕੀਤਾ ਸੀ, ਕਿੱਥੇ ਗੁਜ਼ਾਰਿਆ ਸੀ, ਤਾਂ ਕਰਤਾਰਪੁਰ ਵਿਖੇ ਹੀ ਆਖਰੀ ਸਮਾਂ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਬਿਤਾਇਆ ਸੀ। ਇਸ ਤੋਂ ਬਾਅਦ ਲੰਗਰ ਪ੍ਰਥਾ ਬਾਰੇ ਕਾਫੀ ਵਾਰ ਕੁਐਸਚਨ ਪੁੱਛ ਲਿਆ ਜਾਂਦਾ ਹੈ ਕਿ ਲੰਗਰ ਪ੍ਰਥਾ ਦੀ ਸ਼ੁਰੂਆਤ ਕਿਸਨੇ ਕੀਤੀ ਸੀ, ਤਾਂ ਯਾਦ ਰੱਖੋ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ। ਇਸ ਤੋਂ ਬਾਅਦ ਇਸ ਦੇ ਰਿਗਾਰਡਿੰਗ ਵੀ ਬਹੁਤ ਕੁਐਸਚਨ ਪੁੱਛੇ ਜਾਂਦੇ ਨੇ ਕਿ ਕਿਹੜੀ ਰਚਨਾ ਹੈ, ਕਿਹੜੇ ਗੁਰੂ ਦੁਆਰਾ ਕੀਤੀ ਗਈ ਹੈ, ਠੀਕ ਹੈ। ਤਾਂ ਗੁਰੂ ਨਾਨਕ ਦੇਵ ਦੀ ਅਹਿਮ ਜਿਹੜੀ ਰਚਨਾਵਾਂ ਨੇ, ਉਹਨਾਂ ਨੇ ਕੀ ਸੀ, 1974 ਦਾ ਮੰਤਰ ਲਿਖੇ ਸੀ, ਇਸ ਤੋਂ ਇਲਾਵਾ ਜਪੁਜੀ ਸਾਹਿਬ ਦੀ ਰਚਨਾ ਕੀਤੀ ਸੀ, ਐਂਡ ਆਸਾਂ ਦੀ ਵਾਰ ਦੀ ਵੀ ਰਚਨਾ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਸੀ, ਅਤੇ 12ਮਾਂਹ ਦੀ ਰਚਨਾ ਵੀ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਸੀ, ਅਤੇ ਸਿੱਧ ਗੋਸ਼ਟ ਨਾਮਕ ਰਚਨਾ ਵੀ ਗੁਰੂ ਨਾਨਕ ਦੁਆਰਾ ਕੀਤੀ ਗਈ ਸੀ, ਅਤੇ ਓਂਕਾਰ ਦੀ ਰਚਨਾ ਵੀ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਸੀ। ਫੇਮਸ ਰਚਨਾਵਾਂ ਨੇ, ਐਗਜ਼ਾਮ ਵਿੱਚ ਪੱਕੇ ਕੁਐਸਚਨ ਪੁੱਛੇ ਜਾਂਦੇ ਨੇ ਇਹਨਾਂ ਦੇ ਰਿਗਾਰਡਿੰਗ, ਅਤੇ ਇਹ ਆਪਾਂ ਡੀਪਲੀ ਵੀ ਕਵਰ ਕਰਾਂਗੇ, ਜਪੁਜੀ ਸਾਹਿਬ, ਆਸਾਂ ਦੀ ਵਾਰ, 12ਮਾਂਹ, ਸਿੱਧ ਗੋਸ਼ਟ, ਓਂਕਾਰ, ਇਹ ਸਾਰੇ ਵਿੱਚ ਸਾਰੀ ਨੂੰ ਡੀਪਲੀ ਕਰਾਂਗੇ। ਐਮ ਸੀ ਕਿਊ ਦੀ ਕਲਾਸ ਮਿਲੇਗੀ, ਇਸ ਤੋਂ ਬਾਅਦ ਤੁਹਾਨੂੰ ਨੈਕਸਟ ਕਲਾਸ ਜਦੋਂ ਆਪਣਾ ਇਹ ਸਿੱਖ ਗੁਰੂ ਦੇ ਰਿਲੇਟਡ ਸਾਰੇ ਟੋਪਿਕ ਕਵਰ ਹੋ ਗਏ, ਉਸ ਤੋਂ ਬਾਅਦ ਇੱਕ ਤੁਹਾਨੂੰ 100 ਨੰਬਰਾਂ ਦੀ ਜਿਹੜੀ ਐਮ ਸੀ ਕਿਊ ਦੀ ਕਲਾਸ ਪ੍ਰੋਵਾਈਡ ਕਰਾਵਾਂਗਾ, ਜਿਸ ਵਿੱਚ ਇੰਪੋਰਟੈਂਟ ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਕਾਫੀ ਇੰਪੋਰਟੈਂਟ ਕੁਐਸਚਨਸ ਇੰਕਲੂਡ ਹੋਣਗੇ, ਉਹ ਕਵਰ ਕਰ ਲਓ। ਜਿਹੜਾ ਵੀ ਆਪਣਾ ਸਿੱਖ ਧਰਮ ਦੇ ਰਿਲੇਟਡ ਕੁਐਸਚਨ ਐਗਜ਼ਾਮ ਵਿੱਚ ਬਣ ਸਕਦੇ ਨੇ, ਉਹ ਕੁਐਸਚਨ ਉਸ ਵੀਡੀਓ ਵਿੱਚ ਕਵਰ ਹੋਣਗੇ, ਔਰ ਉਸ ਤੋਂ ਜ਼ਿਆਦਾ ਤੁਹਾਨੂੰ ਕੋਈ ਵੀ ਪੜ੍ਹਨ ਦੀ ਜ਼ਰੂਰਤ ਨਹੀਂ ਹੈ, ਕੋਈ ਵੀ ਬੁੱਕ ਬਾਏ ਕਰਨ ਦੀ ਜ਼ਰੂਰਤ ਨਹੀਂ ਹੈ, ਇਹ ਟੋਪਿਕ ਹੈ ਜਿਹੜਾ ਉਹ ਕਲਾਸ ਤੁਹਾਡਾ ਕਵਰ ਕਰ ਦੇਗੀ, ਠੀਕ ਹੈ। ਇਸ ਤੋਂ ਬਾਅਦ ਗੱਲ ਕਰੀ ਗੁਰੂ ਨਾਨਕ ਦੇਵ, ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਆਪਣਾ ਉੱਤਰ ਅਧਿਕਾਰੀ ਚੁਣਿਆ, ਉਹਨਾਂ ਦੇ 2 ਪੁੱਤਰ ਸੀ, ਉਹਨਾਂ ਨੂੰ ਨਹੀਂ ਚੁਣਿਆ, ਠੀਕ ਹੈ, ਕਿਉਂਕਿ ਭਾਈ ਲਹਿਣਾ ਜੀ ਕਾਫੀ ਟਾਈਮ ਤੋਂ ਉਹਨਾਂ ਦੇ ਨਾਲ ਸੀ ਅਤੇ ਚੰਗੀ ਤਰ੍ਹਾਂ ਜਾਣੂ ਸੀ ਉਹਨਾਂ ਦੇ ਵਿਵਹਾਰ ਤੋਂ ਅਤੇ ਨੇਚਰ ਤੋਂ, ਤਾਂ ਕਰਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਿਆ। ਅਤੇ ਉਹਨਾਂ ਨੇ ਉਸ ਟਾਈਮ ਕੀ ਕੀਤਾ, ਭਾਈ ਲਹਿਣਾ ਜੀ ਨੇ ਕਿਵੇਂ ਗੁਰੂ ਧਾਰਿਆ ਸੀ, ਗੁਰੂ ਨਾਨਕ ਦੇਵ ਜੀ ਨੂੰ 5 ਤਾਂਬੇ ਦੇ ਸਿੱਕੇ ਦਿੱਤੇ ਅਤੇ 1 ਨਾਰੀਅਲ। ਐਗਜ਼ਾਮ ਵਿੱਚ ਇਹ ਪੁਆਇੰਟ ਬਣ ਸਕਦਾ ਦੋਸਤੋ
ਕੀ ਭਾਈ ਲਹਿਣਾ ਜੀ ਨੇ ਗੁਰੂ ਧਾਰਨ ਲਈ ਗੁਰੂ ਨਾਨਕ ਦੇਵ ਜੀ ਨੂੰ ਕੀ ਤੋਹਫ਼ੇ ਵਿੱਚ ਦਿੱਤਾ ਜਾਂ ਕੀ ਆਪਾਂ ਭੇਟ ਕਹਿ ਸਕਦੇ ਭੇਟ ਦਿੱਤੀ ਤਾਂ 5 ਤਾਂਬੇ ਦੇ ਸਿੱਕੇ ਅਤੇ 1 ਨਾਰੀਅਲ ਗੁਰੂ ਜੀ ਨੂੰ ਗੁਰੂ ਮੰਨਣ 'ਤੇ ਜਿਹੜਾ ਭਾਈ ਲਹਿਣਾ ਜੀ ਦੁਆਰਾ ਦਿੱਤਾ ਗਿਆ ਸੀ। ਠੀਕ ਹੈ, ਇੱਕ ਗੱਲ ਹੋਰ ਇਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਭਾਈ ਲਹਿਣਾ ਜੀ ਨੂੰ ਸਿੱਖ ਧਰਮ ਦੇ ਵਿੱਚ ਕਿਹੜੇ ਨਾਮ ਨਾਲ ਜਾਣਾ ਗਿਆ? ਠੀਕ ਹੈ, ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਜਾਣਾ ਗਿਆ ਅਤੇ ਗੁਰੂ ਅੰਗਦ ਦੇਵ ਜੀ ਆਪਣੇ ਸਿੱਖ ਧਰਮ ਦੇ ਦੂਜੇ ਗੁਰੂ ਰਹੇ ਨੇ। ਠੀਕ ਹੈ, ਇਸ ਤੋਂ ਬਾਅਦ ਪੁਆਇੰਟ ਬਣਦਾ ਹੈ ਕਾਫੀ ਵਾਰ ਇਗਜ਼ਾਮ ਵਿੱਚ ਕਿ ਗੁਰੂ ਨਾਨਕ ਦੇਵ ਜੀ ਦੀ ਜੋਤੀ ਜੋਤ ਕਦੋਂ ਸਮਾਈ, ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਕਦੋਂ ਸਮਾਇਆ? ਤਾਂ 7 ਸਤੰਬਰ 1539 ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ। ਅਤੇ ਥੋੜ੍ਹਾ ਜਿਹਾ ਆਪਾਂ ਗੁਰੂ ਜੀ ਦੀ ਸਿੱਖਿਆਵਾਂ ਬਾਰੇ ਵੀ ਨਜ਼ਰ ਮਾਰ ਲੈਂਦੇ ਹਾਂ। ਗੁਰੂ ਜੀ ਕੀ ਸਿੱਖਿਆ ਦਿੰਦੇ ਸੀ? 1, ਰੱਬ ਵਿੱਚ ਵਿਸ਼ਵਾਸ ਰੱਖੋ। 2, ਨਾਮ ਜਪਣਾ ਜ਼ਰੂਰੀ ਆ। ਕਿਸੇ ਵੀ ਪਰਮਾਤਮਾ ਦੀ ਤੁਸੀਂ ਭਗਤੀ ਕਰ ਰਹੇ ਹੋ, ਥੋੜ੍ਹਾ ਟਾਈਮ ਕੱਢੋ, ਵੀ ਉਸਦਾ ਨਾਮ ਜਪਣਾ ਜ਼ਰੂਰ ਸ਼ੁਰੂ ਕਰੋ। ਇਸ ਤੋਂ ਇਲਾਵਾ ਗੁਰੂ ਸਾਧਨਾ ਵਿੱਚ ਲੀਨ ਰਹਿਣ ਦੀ ਜਿਹੜੀ ਸਿੱਖਿਆ ਦਿੰਦੇ ਸੀ, ਅਤੇ ਭੇਦ ਭਾਵ ਮਤਲਬ ਕਿ ਜਾਤੀਵਾਦ ਹੋਇਆ, ਰੰਗ ਭੇਦ ਹੋਇਆ, ਹੈ ਨਾ, ਕਾਸਟ ਭੇਦ ਹੋਇਆ, ਇਹਨਾਂ ਤੋਂ ਭੇਦਭਾਵ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦੇ ਸੀ। ਅਤੇ ਉਹਨਾਂ ਦਾ ਡ੍ਰੀਮ ਸੀ, ਯਾਨੀ ਸੁਪਨਾ ਸੀ ਕਿ ਭੇਦਭਾਵ ਰਹਿਤ ਸਮਾਜ ਬਣੇ। ਤਾਂ ਅੱਜ ਦੀ ਕਲਾਸ ਆਪਾਂ ਇੱਥੇ ਹੀ ਸਮਾਪਤ ਕਰਾਂਗੇ, ਕਿਉਂਕਿ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਹੈ, ਤਾਂ ਕਰਕੇ ਨੈਕਸਟ ਕਲਾਸ ਤੁਹਾਨੂੰ ਥੋੜ੍ਹੀ ਵੱਡੀ ਪ੍ਰੋਵਾਈਡ ਕਰਵਾ ਦਾਂਗਾ, ਅਤੇ ਉਸ ਤੋਂ ਬਾਅਦ ਤੁਹਾਨੂੰ MCQs ਦੀ ਕਲਾਸ ਵੀ ਪ੍ਰੋਵਾਈਡ ਹੋ ਜਾਵੇਗੀ। ਇਸ ਕਰਕੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ। ਐਂਡ ਜੇ ਵਟਸਐਪ ਗਰੁੱਪ ਨਹੀਂ ਜੁਆਇਨ ਕੀਤਾ ਤਾਂ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮੈਂ ਦੇ ਦਿੱਤਾ ਹੈ, ਜਾ ਕੇ ਜੁਆਇਨ ਜ਼ਰੂਰ ਕਰੋ।